करो फिर दर्शन, पहली बार रावण की लंका से, तो वह पहाड़ से चढ़ना आप, तो उत्थे रहिंदा सीगा रावण, देख लो एडा महल सीगा रावण का। यह जी रावण की लंका का मेन गेट, दोने पासे शेर के पंजे बने हुए है, तो इतों रावण का घर शुरू हुंदा सीगा। इनू लॉयन रॉक बोल देंदे आ, मतलब शेर वाली पहाड़ी। उपरले पासे बनया होया इहदे महल, एड्डी वड्डी लंका है, इन्नी उच्ची भी है वड्डी दे नाल नाल, वह पौड़ियां पौड़ियां जा रही उपर। भीड़ बहुत लगी हुई है बई उपर जाने लई, ते रास्ता भी बहुत घट हैगा। भी रावण दी लंका च एक सोने दी इट्टी चक लईए। ले भी मित्रो, स्वागत है तुहाडा श्री लंका च, देखो नजारे। स्वागत है तुहाडा एक बार फिर श्रीलंका तो। अज असी आए हुए हैं रावण की लंका देखण, जिहदे बारे तुसीं किन्ने दिनां दे कह रहे सी, ते असी भी इस ब्लॉग नूं उड़ीक रहे सी कि कदों असी रावण की लंका देखण जाइए। पिछले ब्लॉग च तुसीं देखिया होणा सीता माता दा मंदिर, जिहड़ा सीता एलिया बोल दिंदे ने, उह नवारा एलिया कोल पैंदा जिथे रावण ने सीता नूं रखिया सीगा। वैसे जिहड़ी रावण की नगरी सी, रावण की लंका सी, उह अज दे ब्लॉग च तुहानूं दिखावांगे किथे रावण दा महल सीगा, किथे उह रहिंदा सीगा। सो देखते रहो अज का ब्लॉग। जगह हैगी है सेंट्रल श्रीलंका, तो शहर का नाम है सिगरिया। वह सामने वाले पासे जिहड़ा रावण का महल दिख रहा, तो इत्थों तुहानूं नक्शा दिखा देना। पहला आप टिकट बाय करांगे, टिकट बाय करके फिर उहनूं देखण चलांगे महल नूं। यह पूरा रावण की लंका का नक्शा बनया हुआ है कि रावण की लंका किहो जी सी, तो उन्होंने लिखा नाओ यू आर हेयर, हूँ आप इत्थे खड़े हाँ। तो बहुत बड़ा महल है, यह बहुत बड़ा पहाड़ है जिहड़ा आप चढ़ना है, यह सारा इतों की एंट्रेंस, आप इतों की जाके ये पहाड़ से चढ़ना। किमें रहा है अज का सफ़र, देखो अज के ब्लॉग। अजकल रावण की लंका देखने की टिकट लैनी पैंती है, तो हूँ आप सब तो पहले दी टिकट लैन लगे हाँ, तो नाल ही तुहानूं दस दें कि कितना टिकट प्राइज़ है। टिकट काउंटर रावण की लंका का, फॉरनर की टिकट वध लगेगी इतने, क्योंकि असी तो फॉरनर हाँ। जी असी टिकट ली है, टिकट ली असी पे की 11,000 रुपया, 5,580 रुपए एक जने के लिए इन्होंने साढ़े। ये महंगी है, एक्सपेंसिव है फॉरन टूरिस्टर्स लिए, बट जिवें इंडिया है, पाकिस्तान है, श्रीलंका, नेपाल हो गया, भूटान हो गया, बंगलादेश हो गया, आप सारे सार्क कंट्रीज आने, सार्क मतलब हो गए साउथ एशियन कंट्रीज की एक ना एसोसीएशन बनी हुई है, तो उन्होंने चोन करके अपनी टिकट हाफ रह जाती है। मतलब जे तुम इंडियन आओगे तो तुम 5,000 रुपया देना पेगा, अदरवाइज मेरे ख्याल 11,000 रुपया कुछ प्राइस है सिंगल टिकट का। जी ना टिकट के नाल इन्होंने सानू एक नक्शा भी दिता है, आ देखो सिगिरिया का नक्शा है ये, क्योंकि ये ना बहुत सारी डिटेल्स दी हुई है कि साड़ी जी उपर जाके हेल्प करूगी भी कितने कितने की देखने वाला। वैसे आप गाइड भी ले सकते होंगे मेरे ख्याल से, बट जे तुसी नहीं गाइड लेना तो जगह जगह इन्होंने सारिया चीज़ें दिखाई हैं कितने एंट्रेंस है। टिकट चेक करवा लीजिए, तो हूँ टिकट चेक होगी, तो उस तो बाद जो असी लोकल टूरिस्ट नहीं है ना, अज असी फॉरनर टूरिस्ट हाँ, देखो फॉरनर्स लिखा हुआ है, तो इधर लोकल टूरिस्ट इधर ने गे। चलो जी टिकटा दे बज गई मोर, रावण की लंका च एंट्री होगी जी अपनी, रावण की लंका च आ गई जी मेन एंट्रेंस, तो अज बजुर्गो थोनू सारे दिखा देनी है लंका। तो पहला ना किन्नी बजुर्गों तो सुनिया सीगा, जां मेरिया बजुर्ग मातावां देखदिया होणगियां, किन्ने बच्चे देखते होणगे साडे ब्लॉग्स, तो किन्ना सुनिया सीगा पर रावण की लंका बारे कि रावण की लंका हो गए भी असीं भी देखी है। श्रीलंका च ना रावण की लंका, अज तुहानूं आपां रावण की लंका दिखा देनी है, सोने की लंका, सोने की लंका कहिंदे हुंदे सही गल। अज मेन गेट तो एंट्री हो गई, हुण अपनी हुण आपां महल जिहड़ा अगे जाके महल देखणा किहो जिहा। लो जी करो फिर दर्शन, पहली बार रावण की लंका से, तो वह पहाड़ से चढ़ना आप, तो उन्होंने बोलते लॉयन रॉक। मीह भी ना आ जाए यार, बदल वाहवा होया हुआ उपर, तो उत्थे रहिंदा सीगा रावण, देख लो एडा महल सीगा रावण का। इत्थे फहारे हुंदे सीगे जिहड़ा तुहानू सारा दिखा रहे ना, इत्थे कहिंदे पुराने टाइम च फहारे चलते हुंदे सीगे, हुण भी पानी चल रहा इत्थों दी, ते उस टाइम तो पता नहीं किवें होगा, मतलब रावण की लंका च स्वागत कुछ एहो जिहा होया करदा सीगा। जिहड़े हिसाब नाल एड्डा उच्चा महल है, फिर उह तां रथ ते जांदे होणगे अपने, तो पता किवें चढ़दे होणगे। हाँ उह जिहड़ा बर्ड सीगा रावण कोले कहिंदे उह ते जांदे होणगे। पिछले ना मैनूं लगदा सी काफ़ी टाइम तो हो गया हुण, अद्धे किलोमीटर तो तुरे आउंदे आ, ते आले दुआले उहो जिहे पार्क बने हुए आ, ते शायद किसे टाइम इत्थे मान लो स्विमिंग पूल वगैरह हुंदा होऊगा, उह सिस्टम हुंदा होऊगा। तुसीं एक गल इह देखो भी किड्डी जिहड़ा आप कहिंदे भी सोने की लंका है, हरदरी रावण वाली लंका है, देखो एड्डी वड्डी लंका सीगी। आ ना एड्डी वड्डी लंका देख के मेरी एक गल याद आ गई, जदों असीं छोटे हुंदे सी ना, जदों अपने जवाक लड़दे हुंदे सी ते कहिंदे साडा एड्डा सोहणा घर है, तां दूजे कहिंदे सी आहो एड्डी तेरी सोने की लंका है ना रावण वाली। इह आ रावण की लंका, एड्डी वड्डी सी देखो,
ਹੁਣ ਨਾ ਜਵਾਕੋ ਕਿਸੇ ਨੂੰ ਮਿਹਣਾ ਮਾਰਦੇ ਸਾਡਾ ਏਡਾ ਸੋਹਣਾ ਘਰ ਹੈ ਮੈਨੂੰ ਐਂ ਲੱਗਦਾ ਵੀ ਅਸੀਂ ਸ਼ਾਇਦ ਪੱਕਾ ਨਹੀਂ ਕਹਿੰਦਾ ਅਸੀਂ ਪਹਿਲੇ ਪੰਜਾਬੀ ਹੋਵਾਂਗੇ ਜਿਹੜੇ ਮਤਲਬ ਪੰਜਾਬ ਨੂੰ ਰਾਵਣ ਦੀ ਲੰਕਾ ਦਿਖਾ ਰਹੇ ਹਾਂ ਇਸ ਤੋਂ ਪਹਿਲਾਂ ਕਿਸੇ ਵੀ ਯੂਟਿਊਬਰ ਨੇ ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ ਬਣਾਈ ਹੋਵੇ ਹਿੰਦੀ ਦੇ ਤਾਂ ਵੈਸੇ ਬਹੁਤ ਸਾਰੇ ਯੂਟਿਊਬਰ ਆਏ ਹੋਏ ਨੇ ਇੱਥੇ ਐਂ ਤਾਂ ਫਿਰ ਆਪਾਂ ਨੰਬਰ 1 ਤੇ ਰਹਿਦਾ ਜਿੱਦਾਂ ਮੈਂ ਪਾਕਿਸਤਾਨ ਕੱਲੀ ਕੁੜੀ ਗਈ ਸੀ ਪੰਜਾਬ ਦੀ ਯੂਟਿਊਬਰ ਤੇ ਪੰਜਾਬ ਵਾਲਿਆਂ ਨੂੰ ਮਤਲਬ ਮੇਰਾ ਪਰਸਨਲੀ ਮਨ ਸੀਗਾ ਵੀ ਇਹੋ ਜਿਹੀਆਂ ਚੀਜ਼ਾਂ ਹੈ ਨਾ ਦਿਖਾਈਏ ਯਾਰ ਜਿਹਦੇ ਬਾਰੇ ਆਪਾਂ ਸੁਣਦੇ ਹੁੰਦੇ ਤਾਂਹੀਓ ਅਸੀਂ ਕਾਲੇ ਪਾਣੀ ਗਏ ਸੀਗੇ ਪਹਿਲਾਂ ਵੀ ਕਾਲਾ ਪਾਣੀ ਕਿਹੋ ਜਿਹਾ ਸਾਡੇ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਕਦੇ ਨਹੀਂ ਦੇਖਿਆ ਗੱਲਾਂ ਬਾਤਾਂ ਸੁਣੀਆਂ ਉਹ ਦਿਖਾਈਏ ਇਸੇ ਕਰਕੇ ਰਾਵਣ ਦੀ ਲੰਕਾ 'ਚ ਆਏ ਸੀਗੇ ਵੀ ਰਾਵਣ ਦੀ ਲੰਕਾ ਸੁਣੀ ਦੀ ਸੀ ਰਾਵਣ ਦੀ ਲੰਕਾ ਯਾਰ ਚੀਜ਼ਾਂ ਦੇ ਆਪਾਂ ਗੱਪ ਮਾਰਦੇ ਸੀ ਉਹਨੂੰ ਨੈਚੁਰਲੀ ਉਹਨੂੰ ਤੁਹਾਨੂੰ ਤੁਹਾਡੇ ਸਾਹਮਣੇ ਅੱਖੀਂ ਦੇਖਣ ਦਾ ਸਾਨੂੰ ਐਂ ਸੀ ਵੀ ਸਵਾਬ ਕਿਵੇਂ ਨਾ ਕਿਵੇਂ ਬਣਾਇਆ ਜਾਵੇ ਸੋ ਪੇਸ਼ ਅੱਜ ਉੱਪਰ ਚੜ੍ਹਨ ਲੱਗੇ ਅਸੀਂ ਜਿਹੜਾ ਐਡਾ ਵੱਡਾ ਇਹ ਲੰਕਾ ਵਾਲਾ ਪਹਾੜ ਹੈ ਨਾ ਦੇਖਣ ਨੂੰ ਨੇੜੇ ਲੱਗ ਰਿਹਾ ਬਟ ਇਹ ਐਕਚੁਅਲ 'ਚ ਹੈ ਬਹੁਤ ਦੂਰ ਹੈ ਅਸੀਂ ਪਿਛਲੇ ਅੱਧੇ ਘੰਟੇ ਤੋਂ ਤੁਰੇ ਜਾ ਰਹੇ ਹਾਂ ਅਤੇ ਫਾਈਨਲੀ ਹੁਣ ਇਹਦੇ ਅੰਦਰ ਜਾਣ ਲੱਗਾਂਗੇ ਇੰਡੀਆ ਦੇ ਵੀ ਨਾ ਬਹੁਤ ਸਾਰੇ ਕਿਲੇ ਘੁੰਮੇ ਹੈ ਪਰ ਇਹ ਵੀ ਇੱਕ ਕਿਲਾ ਹੀ ਹੈ ਕਿਲਾ ਸਮਝੋ ਇਹਨੂੰ ਜਿਹੜਾ ਰਾਵਣ ਦੀ ਲੰਕਾ ਦਾ ਕਿਲਾ ਅਤੇ ਉੱਪਰ ਹੀ ਬਹੁਤ ਹੈ ਯਾਰ ਜੋਧਪੁਰ ਦਾ ਕਿਲਾ ਜਾਂ ਮੈਂ ਦੇਖਿਆ ਸੀਗਾ ਜਿਹੜਾ ਇੰਨਾ ਉੱਚਾ ਸੀਗਾ ਅਤੇ ਪਤਾ ਨਹੀਂ ਕਿਵੇਂ ਜ਼ਮਾਨੇ 'ਚ ਉਹ 'ਚ ਲੋਕ ਉੱਪਰ ਜਾਂਦੇ ਹੋਣਗੇ ਹੋ ਉੱਥੇ ਤੁਸੀਂ ਇਹ ਦੇਖੋ ਕਦੋਂ ਦੇ ਚੜ੍ਹਨ ਲੱਗੇ ਹੋਏ ਹਾਂ ਉੱਪਰ ਨੂੰ ਤੁਸੀਂ ਇਹ ਦੇਖੋ ਕਿੰਨੇ ਸਾਰੇ ਪੱਥਰਾਂ ਨੂੰ ਪਹਾੜਾਂ ਨੂੰ ਕੱਟ ਕੱਟ ਕੇ ਰਾਹ ਬਣਾਏ ਗਏ ਨੇ ਹੁਣ ਇੱਥੋਂ ਦੀ ਜਾਣਾ ਸੀ ਜਿਹੜਾ ਰਾਹ ਜਾਂਦਾ ਹੈਗਾ ਅਤੇ ਪੌੜੀਆਂ ਹੀ ਚੜ੍ਹੀ ਜਾਂਦੀਆਂ ਵੈਸੇ ਜਾਣਾ ਤਾਂ ਬਹੁਤ ਉੱਪਰ ਆ ਇਹ ਮੇਨ ਐਂਟਰੈਂਸ ਹੈ ਮੇਰੇ ਖਿਆਲ 'ਚ ਇੱਥੇ ਲਿਖਿਆ ਵੀ ਹੋਇਆ ਉਹ ਦੇਖੋ ਯਾਰ ਲੋਕ ਕਿੱਥੋਂ ਕਿੱਥੋਂ ਦੀ ਪਹਾੜ ਵਿੱਚ ਜਾ ਰਹੇ ਆ ਸਾਨੂੰ ਵੀ ਐਂ ਜਾਣਾ ਪਊ ਬਹੁਤ ਉੱਚਾ ਪਹਾੜ ਹੈ ਬਈ ਓ ਵਾਹਿਗੁਰੂ ਇੰਨੀ ਉੱਪਰ ਯਾਰ ਕਿਵੇਂ ਚੜ੍ਹਦੇ ਹੋਣਗੇ ਪੁਰਾਣੇ ਟਾਈਮ 'ਚ ਮੈਂ ਇਸ ਗੱਲ ਦੇ ਹੈਰਾਨ ਹਾਂ ਦੇਖੋ ਯਾਰ ਅੱਜ ਦੇ ਜ਼ਮਾਨੇ 'ਚ ਨਾ ਪੌੜੀਆਂ ਵਗੈਰਾ ਲਾਈਆਂ ਹੋਈਆਂ ਚੜ੍ਹਨ ਲਈ ਪੁਰਾਣੇ ਟਾਈਮ 'ਚ ਕਿਵੇਂ ਚੜ੍ਹਦੇ ਹੋਣਗੇ ਤੁਸੀਂ ਇਹ ਦੇਖੋ ਅਤੇ ਅਸੀਂ ਇੰਨਾ ਉੱਪਰ ਆਏ ਹਾਂ ਆਹ ਸਾਰਾ ਜੰਗਲ ਰਹਿ ਗਿਆ ਥੱਲੇ ਮੀਂਹ ਵੀ ਸਟਾਰਟ ਹੋ ਗਿਆ ਥੋੜ੍ਹਾ ਥੋੜ੍ਹਾ ਅਜੇ ਉਹ ਉੱਥੇ ਜਾਣਾ ਉੱਪਰ ਐਡੀ ਵੱਡੀ ਲੰਕਾ ਹੈ ਇੰਨੀ ਉੱਚੀ ਵੀ ਹੈ ਵੱਡੀ ਦੇ ਨਾਲ ਨਾਲ ਉਹ ਪੌੜੀਆਂ ਪੌੜੀਆਂ ਜਾ ਰਹੀਆਂ ਉੱਪਰ ਕੀ ਬਾਤ ਹੈ ਇੱਥੋਂ ਦੇਖਣ ਲੱਗਿਆ ਵਿਊ ਅਸਲ 'ਚ ਦੇਖੋ ਥੱਲੋਂ ਤਾਂ ਇੰਨਾ ਪਹਾੜ ਉੱਚਾ ਲੱਗਦਾ ਨਹੀਂ ਸੀ ਨਾ ਇਹ ਅਤੇ ਇੰਨਾ ਉੱਚਾ ਆ ਗਏ ਰਾਵਣ ਤਾਂ ਸਾਰੇ ਕਿਤੇ ਨਿਗ੍ਹਾ ਰੱਖਦਾ ਹੋਊਗਾ ਪੂਰੀ ਲੰਕਾ ਦੀ ਨਿਗ੍ਹਾ ਰਹਿੰਦੀ ਹੋਊ ਉਹ ਉੱਥੋਂ ਦੀ ਆਏ ਹਾਂ ਉਹ ਦਿਖ ਹੀ ਜਾਂਦਾ ਉੱਪਰ ਬਸ ਉੱਪਰ ਜਾਈ ਜਾਣਾ ਜਿਹੜੇ ਆਹ ਸੀ ਨਾ ਆਹ ਸਾਰੇ ਕਮਰੇ ਸੀ ਜਿਹੜੇ ਤੁਹਾਨੂੰ ਸਾਹਮਣੇ ਦਿਖ ਰਹੇ ਆਹ ਵਾਲੇ ਹੁਣ ਤਾਂ ਹੈਗੇ ਹੁਣ ਨਹੀਂ ਹੈਗੇ ਇੱਥੇ ਕਮਰੇ ਅਤੇ ਉੱਪਰਲੇ ਪਾਸੇ ਬਹੁਤ ਸਾਰੇ ਕਮਰੇ ਆ ਕਹਿੰਦੇ ਜਦੋਂ ਟੋਪ 'ਤੇ ਵਗ ਜਾਂਗੇ ਉੱਥੋਂ ਸਾਰਾ ਕੁਛ ਦਿਖਦਾ ਹੈਗਾ ਅਤੇ ਵੈਸੇ ਜਿੰਨਾ ਇਹ ਪਹਾੜ ਹੈ ਤਾਂ ਸਾਰੇ ਕਿਤੇ ਐਵੇਂ ਰਿਹਾਇਸ਼ ਲਈ ਬਣਿਆ ਹੋਇਆ ਸੀਗਾ 5000 ਤਸੱਲੀਆਂ ਕਰਾਈਆਂ ਪਈਆਂ ਰਾਵਣ ਦੀ ਲੰਕਾ ਨੇ ਬਹੁਤ ਉੱਚਾ ਪਹਾੜ ਹੈ ਭਰਾਵੋ ਅਜੇ ਅੱਧ ਚ ਆਏ ਆ ਜਿਹੜੀ ਇਹ ਰੌਕ ਹੈ ਨਾ ਮਤਲਬ ਇਹ ਪਹਾੜੀ ਹੈ ਇਹਦਾ ਨਾਮ ਇਸੇ ਕਰਕੇ ਲੋਇਨ ਰੌਕ ਹੈ ਕਿਉਂਕਿ ਆਹ ਸ਼ੇਰ ਦੇ ਪੰਜੇ ਜਿਹੜੇ ਤੁਹਾਨੂੰ ਦਿਖਾਏ ਹੈ ਇਹ ਛਪੇ ਹੋਏ ਆ ਵੈਸੇ ਇਹਨੂੰ ਜਿਹੜਾ ਬਣਵਾਇਆ ਸੀ ਜਿਵੇਂ ਤੁਹਾਨੂੰ ਦੱਸਿਆ ਕਸ਼ਪਿਆਂ ਨੇ ਬਣਵਾਇਆ ਸੀਗਾ 5500 ਸਾਲ ਪਹਿਲਾਂ ਅਤੇ ਲੋਇਨ ਰੌਕ ਇਹਦਾ ਨਾਮ ਹੈ ਵੈਸੇ ਇਹਨੂੰ ਰਾਵਣ ਦੀ ਲੰਕਾ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਹੈਗਾ ਤਾਂ ਹੀ ਕਰਕੇ ਮੈਂ ਵਲੌਗ 'ਚ ਕਹਿ ਰਿਹਾ ਵੀ ਮੰਨਿਆ ਜਾਂਦਾ ਵੀ ਰਾਵਣ ਦਾ ਮਹਿਲ ਸੀਗਾ ਇਹ ਅਤੇ ਹੁਣ ਪਤਾ ਨਹੀਂ ਵੀ ਸੱਚਾਈ ਕਿੰਨੀ ਕੁ ਹੈ ਜਾਂ ਕਿੰਨੀ ਕੁ ਨਹੀਂ ਹੈਗੀ ਪਰ ਜੋ ਐਕਚੁਅਲ 'ਚ ਸ਼੍ਰੀਲੰਕਾ 'ਚ ਲੋਕ ਮੰਨਦੇ ਆ ਮੈਂ ਉਹੀ ਚੀਜ਼ਾਂ ਤੁਹਾਨੂੰ ਦਿਖਾ ਰਿਹਾ ਦੇਖੋ ਕਿੱਡੇ ਕਿੱਡੇ ਪੰਜੇ ਹੈ ਸ਼ੇਰ ਦੇ ਬਣਾਏ ਹੋਏ ਅਤੇ ਪੁਰਾਣੇ ਟਾਈਮ 'ਚ ਯਾਰ ਕਿਵੇਂ ਇਹਨਾਂ ਨੇ ਇੰਨਾ ਉੱਪਰ ਪਹਾੜ ਤੋਂ ਦੇਖੋ ਤੁਹਾਨੂੰ ਪਤਾ ਹੀ ਹੈ ਕਿੰਨਾ ਉੱਪਰ ਚੜ੍ਹ ਕੇ ਆਏ ਅਤੇ ਕਿਵੇਂ ਇਹਨਾਂ ਨੇ ਇੰਨਾ ਉੱਪਰ ਇਹ ਸਮਿੰਟ ਸਮੁੰਟ ਕਿਵੇਂ ਲਿਆਂਦਾ ਹੋਊਗਾ ਹੈ ਨਾ ਅਤੇ ਕਿਵੇਂ ਇੱਦੂ ਵੀ ਉੱਪਰ ਲੈ ਕੇ ਗਏ ਹੁਣ ਜਿਹੜਾ ਇੱਦੂ ਉੱਪਰਲੇ ਪਾਸੇ ਬਣਿਆ ਹੋਇਆ ਕਮਰੇ ਵਗੈਰਾ ਬਣੇ ਹੋਏ ਹੁਣ ਆਪਾਂ ਹੋਰ ਵੀ ਉੱਪਰ ਚੜ੍ਹਦੇ ਹਾਂ ਮੈਨੂੰ ਲੱਗਦਾ ਵੀ 2 ਘੰਟੇ ਤੁਹਾਨੂੰ ਚਾਹੀਦੇ ਆ ਖੈਰ ਇਹਨੂੰ ਉੱਪਰ ਚੜ੍ਹਨ ਲਈ ਅਤੇ 2 ਘੰਟਿਆਂ 'ਚ ਉੱਪਰ ਚੜ੍ਹ ਜਾਂਦਾ ਬੰਦਾ ਭੀੜ ਬਹੁਤ ਲੱਗੀ ਹੋਈ ਹੈ ਬਈ ਉੱਪਰ ਜਾਣ ਲਈ ਅਤੇ ਰਸਤਾ ਵੀ ਬਹੁਤ ਘੱਟ ਹੈਗਾ ਵੀ ਰਾਵਣ ਦੀ ਲੰਕਾ 'ਚ ਇੱਕ ਸੋਨੇ ਦੀ ਇੱਟੀ ਚੱਕ ਲਈਏ ਵੀ ਛੇਤੀ ਦੇਖ ਲਈਏ ਰਾਵਣ ਦੀ ਲੰਕਾ ਮਸਾਂ ਜਗ੍ਹਾ ਮਿਲਦੀ ਹੈ ਉੱਪਰ ਚੜ੍ਹਨ ਨੂੰ ਕਿਉਂਕਿ ਉੱਪਰੋਂ ਥੱਲੇ ਆਉਣ ਲਈ ਵੀ ਇਹੀ ਰਾਹ ਹੈਗਾ ਹੁਣ ਤੁਰ ਤੱਕ ਐਵੇਂ ਰਾਹ ਜਾਣਾ ਇਹ ਸਾਰਾ ਯਾਰ ਕਾਫੀ ਉੱਪਰ ਚੜ੍ਹੀ ਆ ਰਹੇ ਹਾਂ ਅਤੇ ਬਹੁਤ ਡਰ ਲੱਗ ਰਿਹਾ ਸਾਈਡ 'ਤੇ ਕਿਉਂਕਿ ਰਸਤਾ ਹੀ ਇਹੋ ਜਿਹਾ ਹੈਗਾ ਦੋਵੇਂ ਪਾਸੇ ਦੇਖੋ ਕਿੰਨਾ ਨੀਵਾਂ ਹੈਗਾ ਮੈਂ ਤਾਂ ਨੀਚੇ ਨਹੀਂ ਦੇਖ ਰਹੀ
ਬਸ ਪੌੜੀਆਂ ਕਿ ਨਹੀਂ ਦੇਖ ਕੇ ਵਾਹਿਗੁਰੂ ਕਰਕੇ ਉੱਪਰ ਜਣੀ ਜਾਓ। ਲੱਤਾਂ ਗੰਭੀ ਜਾਂਦੀਆਂ ਨੇ। ਲੱਗਣਾ ਤਾਂ ਸੁਭਾਵਿਕ ਹੈ। ਕਿਉਂ ਸੁਭਾਵਿਕ ਹੈ ਦੇਖੋ, ਤੇ ਨਾਲ ਥੱਲੇ ਇਧਰਲੇ ਪਾਸੇ ਦੇਖੋ, ਬਹੁਤ ਚੜ ਰਹੇ ਆ। ਭੀੜ ਜੀ ਹੋ ਜਾਂਦੀ ਹੈ, ਲੋਕ ਆ ਜਾਂਦੇ ਆ, ਫਿਰ ਡਰ ਲੱਗਣੋਂ ਹਟ ਜਾਂਦੇ ਆ। ਜਦੋਂ ਵਾਹਵਾ ਲੋਕ ਆ ਜਾਂਦੇ ਫਿਰ ਐਂ ਲੱਗਦਾ ਵੀ ਚੱਲ ਕੋਈ ਨੀ, ਅਪ ਸਾਈਡ ਇੱਧਰ ਦੀ ਹੋਈ ਜੀ। ਚਲੋ ਇੰਨੇ ਉੱਚੇ ਰਾਵਣ ਜੀ ਕਿਉਂ ਬੈਠੇ ਤੁਸੀਂ ਇੰਨੇ ਉੱਚੇ ਦੇਖੋ? ਹੋ ਹੋ ਹੋ, ਇੰਨਾ ਉੱਚੀ ਹੈ ਬਾਈ ਪਹਾੜੀ ਇਹ। ਦੇ ਜ਼ਮਾਨੇ 'ਚ ਤਾਂ ਠੀਕ ਆ, ਮੈਨੂੰ ਇਹ ਸਮਝ ਨਹੀਂ ਆ ਰਿਹਾ ਵੀ ਪੁਰਾਣੇ ਜ਼ਮਾਨੇ 'ਚ ਕਿਵੇਂ ਚੜ੍ਹਦੇ ਹੋਣਗੇ। ਬਹੁਤ ਔਖਾ ਸੀ ਯਾਰ ਬਾਈ, ਉਹ ਵੀ 5500 ਸਾਲ ਪਹਿਲਾਂ। ਕਮਾਲ ਆ, ਇਹ ਨਾ ਪਹਿਲਾਂ ਪੌੜੀਆਂ ਬਣੀਆਂ ਹੁੰਦੀਆਂ ਸੀ, ਅਸੀਂ ਪਹਾੜ ਨੂੰ ਖੋਦ ਕੇ ਆਹ ਬਣੀਆਂ ਹੁੰਦੀਆਂ ਸੀ, ਸ਼ਾਇਦ ਇਹਨਾਂ ਉੱਪਰ ਦੀ ਪਹਿਲਾਂ ਜਾਂਦੇ ਹੋਣਗੇ। ਤਾਂ ਜਿਵੇਂ ਤੁਹਾਨੂੰ ਪਹਿਲਾਂ ਬੋਲ ਕੇ ਤਾਂ ਪਹਾੜ 'ਤੇ ਚੜ੍ਹਨਾ ਇਹਦੇ 'ਤੇ, ਹੁਣ ਦੇਖੋ ਅਸੀਂ ਤਾਂ ਇਹਦੇ ਨਾਲ ਆ ਗਏ, ਅਤੇ ਆਹ ਪੌੜੀਆਂ ਨੇ ਪੁਰਾਣੇ ਸਮੇਂ ਦੀਆਂ, ਇਹਦੇ ਉੱਤੋਂ ਚੜ੍ਹਦੇ ਰਹੇ ਆ ਸਾਰੀ ਪਹਾੜੀ। ਇਹ ਦੇਖੋ ਕਿਵੇਂ ਕਰਕੇ, ਮਤਲਬ ਡਰ ਲੱਗਦਾ ਹੋਊਗਾ ਉਸ ਟਾਈਮ 'ਚ ਤਾਂ ਉੱਪਰ ਚੜ੍ਹਨਾ ਯਾਰ। ਅਤੇ ਧੰਨ ਸੀਗੇ ਲੋਕ ਜਿਹੜੇ ਇੱਥੇ ਰਹਿੰਦੇ ਰਹੇ ਆ। ਸਾਡੇ ਵਾਲਾ ਕੰਮ ਤਾਂ ਹਜੇ ਫਿਰ ਵੀ ਠੀਕ ਹੈ ਉੱਪਰ ਚੜ੍ਹਨ ਵਾਲਾ, ਅਤੇ ਜਿਹੜਾ ਉੱਤਰਨ ਵਾਲਾ ਇਹ ਦੇਖੋ ਇੱਧਰਲੇ ਪਾਸੇ ਉੱਤਰਨ ਵਾਲਾ ਹੈਗਾ, ਅਤੇ ਉੱਤਰਨ ਵਾਲੇ ਨੂੰ ਕਿੰਨਾ ਡਰ ਲੱਗਦਾ ਹੋਊਗਾ। ਹੁਣ ਤਾਂ ਇਹ ਹੋਇਆ ਪਿਆ ਵੀ ਕੇਰਾਂ ਉੱਪਰ ਚੱਲ ਜੀ, ਨੀਚੇ ਆਉਣ ਦਾ ਤਾਂ ਦੇਖਿਆ ਜਾਊਗਾ ਵੀ ਹੇਠ ਆਉਣ ਲੱਗੇ ਕੀ ਬਣਦੀ ਹੈ। ਮੈਨੂੰ ਤਾਂ ਖੁਸ਼ੀ ਸੱਚੀ ਹਰਦਾ ਦਿਲ ਗੰਭੀ ਜਾਂਦਾ ਉੱਪਰ ਚੜ੍ਹਨ ਜਦੋਂ ਕੋਈ ਠਾ ਜੇ ਦੀ ਆਵਾਜ਼ ਆਉਂਦੀ, ਮੈਨੂੰ ਤਾਂ ਕੋਈ ਗਿਆ ਪੌੜੀ ਗਈ ਵੀ ਪੌੜੀ ਗਈ ਥੱਲੇ ਡਿੱਗਾਂਗੇ ਸੱਚੀ ਯਾਰ। ਬਾਲਾ ਵੱਡਾ ਹੈ ਨਾ, ਧੰਨ ਸੀ ਯਾਰ। ਸਾਹਮਣੇ ਵੀ ਹਿੱਲਾ ਕੋਈ ਹੈ ਨਾ ਰੇਪਨ? ਸਹੀ ਗੱਲ ਹੈ, ਉਹ ਪਹਾੜੀ ਇੱਕ ਬਈ ਸਾਹਮਣੇ ਵਾਲੇ ਪਾਸੇ, ਉੱਥੋਂ ਇਹ ਪਹਾੜੀ ਪੂਰੀ ਦਿਖਦੀ ਹੈ। ਅਤੇ ਜਿਹੜਾ ਉਹਦਾ ਵਲੌਗ ਆ ਉਹ ਦੂਸਰੇ ਚੈਨਲ 'ਤੇ ਪਾਇਆ ਹੋਇਆ ਹੈਗਾ, ਰਿਪਨ ਖੁਸ਼ੀ ਵਲੌਗਸ ਤੇ। ਤੁਸੀਂ ਇਹ ਦੇਖੋ ਆਪਾਂ ਰੁੱਖਾਂ ਤੋਂ ਵੀ ਕਿੰਨੇ ਉੱਪਰ ਆ ਗਏ, ਰੁੱਖ ਤਾਂ ਪਿੱਦੇ ਲੱਗਦੇ ਆ ਜਮਾਂ। ਸਹੀ ਗੱਲ, ਉਹ ਸਾਹਮਣੇ ਵਾਲੇ ਪਾਸੇ ਇੱਕ ਗੱਲ ਹੋਰ ਦੇਖੋ, ਉਹ ਸੂਰਜ ਦੇ ਬੱਦਲਾਂ 'ਚੋਂ ਰੌਸ਼ਨੀ ਪੈ ਰਹੀ ਹੈ ਜਿਹੜੀ ਉਹ ਸਾਹਮਣੇ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਭੁੱਲ ਗਿਆ, ਜਿਹੜੀ ਉਹ ਪਹਾੜੀ ਹੈ ਨਾ ਉਹਦਾ ਨਾਮ ਹੈ ਫਿਰਦੁੰਗਲਾ ਹਿੱਲ ਬੋਲਦੇ ਉਹਨੂੰ, ਅਤੇ ਇਹ ਆ ਲੋਇਨ ਰੌਕ ਹਿੱਲ। ਅਤੇ ਉਹਦੇ ਉੱਥੋਂ ਇਹ ਪਹਾੜੀ ਦਾ ਵਿਊ ਆ ਜਿਹੜਾ ਰਾਵਣ ਦੇ ਮਹਿਲ ਦਾ, ਬਹੁਤ ਸੋਹਣਾ ਦਿਖਦਾ ਹੈਗਾ। ਅਤੇ ਅਸੀਂ ਮਤਲਬ ਉਹਦੇ 'ਤੇ ਵੀ ਚੜ੍ਹ ਕੇ ਆਏ ਸੀ, ਉਹਦਾ ਜਿਵੇਂ ਤੁਹਾਨੂੰ ਦੱਸਿਆ ਵਲੌਗ ਦੂਜੇ ਚੈਨਲ 'ਤੇ, ਉੱਥੇ ਜਾ ਕੇ ਤੁਸੀਂ ਇੱਕ ਵਾਰ ਜ਼ਰੂਰ ਦੇਖਿਓ ਉੱਥੋਂ ਰਾਵਣ ਦਾ ਮਹਿਲ ਆ ਜਿਹੜਾ ਕਿਵੇਂ ਦਾ ਦਿਖਦਾ। ਉੱਪਰਲੇ ਪਾਸੇ ਜਾ ਕੇ ਤਾਂ ਫਿਰ ਪੱਥਰ ਦੀਆਂ ਪੌੜੀਆਂ ਆ ਜਾਂਦੀਆਂ, ਲੰਕਾ ਇੰਨੀ ਉੱਚੀ ਹੈ, ਪਹਿਲਾਂ ਉਹ ਪੌੜੀਆਂ ਤੋਂ ਚੜ੍ਹ ਕੇ ਆਏ ਹਾਂ। ਪੂਰਾ ਮੈਨੂੰ ਲੱਗਦਾ ਤਾਂ ਸ਼੍ਰੀਲੰਕਾ ਨਾ ਦਿਖਦਾ ਹੋਵੇ ਯਾਰ, ਇੰਨੀ ਉੱਚੀ ਚੋਟੀ ਹੈਗੀ ਹੈ। ਦੇਖੋ ਜਿਵੇਂ ਤੁਹਾਨੂੰ ਦੱਸਿਆ ਨਾ ਬੱਦਲਾਂ ਦੀ ਸ਼ੈਡੋ ਵੀ ਪਈ ਜਾਂਦੀ ਹੈ, ਉਹ ਸਾਰੀ ਬੱਦਲਾਂ ਦੀ ਵਿੱਚੋਂ ਰੌਸ਼ਨੀ ਪੈ ਰਹੀ ਹੈ ਉੱਥੇ, ਕਿਤੇ ਕਿਤੇ ਬੱਦਲ ਹੈ, ਕਿਤੇ ਕਿਤੇ ਸੂਰਜ ਹੈ, ਇੰਨਾ ਉੱਚਾ ਆ ਗਿਆ। ਇਸ ਇਲਾਕੇ ਦੀ ਸਭ ਤੋਂ ਉੱਚੀ ਪਹਾੜੀ ਹੈ, ਇਹਦੀ ਹਾਈਟ ਮੈਂ ਤੁਹਾਨੂੰ ਦੇਖ ਕੇ ਦੱਸਦਾ ਕਿੰਨੀ ਹੈ। ਰਾਵਣ ਦੀ ਲੰਕਾ ਵਿੱਚ ਸਰ ਤੁਹਾਡਾ ਸਵਾਗਤ ਹੈ। ਸ਼ੁਕਰੀਆ ਜੀ ਉੱਪਰ ਦਾ ਪਹੁੰਚੇ। ਜਦੋਂ ਨਾ ਇਹਦੇ ਉੱਪਰਲੇ ਪਾਸੇ ਆ ਕੇ ਦੇਖਦੇ ਹਾਂ ਤਾਂ ਕਾਫ਼ੀ ਕੁਝ ਬਣਿਆ ਹੋਇਆ, ਅਤੇ ਉੱਪਰ ਆ ਕਮਰੇ ਹੁੰਦੇ ਹੋਣਗੇ ਕਿਸੇ ਟਾਈਮ ਸਾਰੇ, ਇਹ ਜਿਵੇਂ ਤੁਹਾਨੂੰ ਥੱਲੇ ਕਮਰੇ ਦਿਖਾਏ ਸੀ ਉਹ ਨਹਾਉਣ ਧੋਣ ਨੂੰ ਹੋ ਗਿਆ, ਅਤੇ ਆਹ ਸਾਰੇ ਕਮਰੇ ਹੋ ਗਏ, ਅਤੇ ਉਹ ਥੱਲੇ ਨੂੰ ਸ਼ਾਇਦ ਉੱਥੋਂ ਦੀ ਕੁਛ ਪੌੜੀ ਵਗੈਰਾ ਜਾਂਦਾ ਹੋਵੇ, ਉਹ ਉੱਥੋਂ ਦੀ ਹੈ ਨਾ ਡੂੰਘਾ ਰੱਖਿਆ ਹੋਇਆ ਹੈਗਾ। ਅਤੇ ਆਹ ਸਾਰਾ ਵੈਸੇ ਲੱਗਿਆ ਵੀ ਹੋਇਆ ਜਗ੍ਹਾ ਜਗ੍ਹਾ 'ਤੇ ਵੀ ਆਹ ਚੀਜ਼ ਸੀ, ਆਹ ਚੀਜ਼ ਸੀਗੀ, ਹੈ ਨਾ। ਅਤੇ ਉੱਪਰਲੇ ਪਾਸ ਹਜੇ ਇਹਦੇ ਉੱਪਰ ਵੀ ਥੋੜ੍ਹਾ ਜਿਹਾ ਮਹਿਲ ਹੈਗਾ ਗਾ, ਉੱਪਰਲੇ ਪਾਸ ਜਦੋਂ ਇਹਦੇ ਉੱਪਰ ਜਾਂਦੇ ਹਾਂ ਉਹ ਉੱਥੇ ਜਾ ਕੇ ਲਾਸਟ ਪੁਆਇੰਟ ਹੈਗਾ, ਉਹ ਵੀ ਤੁਹਾਨੂੰ ਉੱਪਰ ਜਾ ਕੇ ਦਿਖਾਉਣਾ ਕਿ ਉੱਪਰ ਕੀ ਸੀ। ਵੈਸੇ ਜਿਵੇਂ ਨਾ ਅਸੀਂ ਵਲੌਗ 'ਚ ਪਹਿਲਾਂ ਜ਼ਿਕਰ ਕੀਤਾ ਹੈਗਾ ਕਿ ਜਿਹੜੀ ਇਹ ਪਹਾੜੀ ਹੈ ਜਾਂ ਜਿਹੜਾ ਇਹ ਮਹਿਲ ਹੈ, ਇਹ ਕਿੰਗ ਕਸ਼ਪਿਆ ਨੇ ਬਣਾਇਆ ਸੀ, ਮਤਲਬ ਉਹਦੇ ਰਾਜਧਾਨੀ ਸੀ, ਕੈਪੀਟਲ ਬਣਾਈ ਸੀ ਉਹਨੇ ਆਪਣੀ ਇੰਨੀ ਉੱਪਰ, ਇਹ ਜੰਗਲ 'ਚ ਸਭ ਤੋਂ ਉੱਪਰ ਹੈ ਨਾ ਵੀ ਕੋਈ ਇਹਨੂੰ ਜਿੱਤ ਨਾ ਸਕੇ। ਹਾਂ, ਸਾਰਿਆਂ ਤੋਂ ਮਤਲਬ ਉੱਪਰਲੇ ਪਾਸੇ ਬਣਾਈ ਸੀ। ਪਹਿਲੀ ਗੱਲ ਤਾਂ ਯਾਰ ਮਤਲਬ ਧੰਨ ਸੀਗਾ ਉਹ ਰਾਜਾ ਜੀ ਨੇ ਜਾਂ ਧੰਨ ਬਣਾਉਣ ਵਾਲੇ ਲੋਕ ਹੈ ਨਾ ਜਿਹਨੇ ਬਣਾਈ। ਅਤੇ ਕੁਛ ਲੋਕ ਇਹਨੂੰ ਮਤਲਬ ਰਾਵਣ ਦੀ ਲੰਕਾ ਨਾਲ ਵੀ ਜੋੜਦੇ ਆ, ਇਹਨੂੰ ਮਤਲਬ ਇਹਦਾ ਕਨੈਕਸ਼ਨ ਉਹਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈਗਾ। ਬਟ ਜਿਹੜੀ ਇਹਦੀ ਹਿਸਟਰੀ ਹੈ, ਜੇ ਤੁਸੀਂ ਇਹ ਲੋਇਨ ਰੌਕ ਸਿਗਰੀਆ ਦੀ ਹਿਸਟਰੀ ਪੜੋਗੇ ਤਾਂ ਉਹ ਕਿੰਗ ਕਸ਼ਪਿਆ ਨਾਲ ਜੁੜਦੀ ਹੈਗੀ। ਮਤਲਬ ਇਸ ਦੇ ਦੋ ਇਤਿਹਾਸ ਜੁੜਦੇ ਨੇ, ਜੇ ਲੋਇਨ ਰੌਕ ਕਿੰਗ ਕਸ਼ਪਿਆ ਦੇ ਨਾਲ ਰਿਲੇਟ ਕਰਦੀ ਆ ਤਾਂ ਇਹਦੇ ਨਾਲ ਜਿਹੜੇ ਲੋਕਲ ਬੰਦੇ ਨੇ ਉਹ ਕਹਿੰਦੇ ਨੇ ਕਿ ਇਹ ਰਾਵਣ ਦੀ ਲੰਕਾ ਵੀ ਸੀਗੀ, ਬਿਕੋਜ਼ ਜਿਹੜੀ ਇਹਦੇ ਉੱਪਰੋਂ ਇਮਾਰਤ ਆ ਉਹ ਬਰਨ ਹੋਈ ਹੋਈ ਆ, ਮਤਲਬ ਕਿਉਂਕਿ ਉਸ ਟਾਈਮ ਹਨੂੰਮਾਨ ਜੀ ਨੇ ਜਿਹੜੀ ਉਹ ਮਤਲਬ ਹਨੂੰਮਾਨ ਜੀ ਨੇ ਸਾੜ ਦਿੱਤੀ ਸੀ, ਸਾੜ ਦਿੱਤੀ ਸੀ ਨਾ ਤਾਂ ਹੀ ਉਹ ਪੈ ਗਈ ਸੀ। ਕਿਵੇਂ ਸੜੀ ਹੋਈ ਆ ਜਾਂ ਇਹਦੇ ਕੀ ਲਿੰਕ ਆ ਜਿਹੜੇ ਕਨੈਕਸ਼ਨ ਜੁੜਦੇ ਹੈਗੇ ਰਮਾਇਣ ਦੇ ਨਾਲ, ਹੈ ਨਾ, ਉਹ ਹੁਣ ਤੁਹਾਨੂੰ ਦਿਖਾਉਂਦੇ ਆ। ਤੇ ਲੋਕਲ ਲੋਕਾਂ ਦੇ ਦੱਸਣ ਅਨੁਸਾਰ ਜਿਹੜਾ ਇਹ ਸਾਰਾ ਸੜੀ ਹੋਈ ਹੈ ਨਾ ਇੱਥੋਂ, ਤੇ ਇਹ ਤਾਂ ਹੀ ਸੜੀ ਹੋਈ ਆ ਕਿਉਂਕਿ ਇਹ ਦੇਖੋ ਜਿਹੜਾ ਮਤਲਬ ਤੁਹਾਨੂੰ ਕੁਛ ਦਿਖ ਰਿਹਾ ਹੈ ਨਾ, ਇਹ ਮੱਚਿਆ ਮੱਚਿਆ ਹੋਇਆ,
ਇਹ ਰਮਾਇਣ ਦੇ ਅਨੁਸਾਰ ਇਹ ਮੰਨਦੇ ਆ ਕਈ ਲੋਕ ਵੀ ਇੱਥੋਂ ਇਹ ਸਾਰੀ ਜਿਵੇਂ ਕਹਿੰਦੇ ਹਨੂੰਮਾਨ ਜੀ ਨੇ ਸਾਰੀ ਲੰਕਾ ਫੂਕਤੀ ਸੀ ਰਾਵਣ ਦੀ ਅਤੇ ਇਹਦੀ ਇਹ ਹਿਸਟਰੀ ਮੰਨੀ ਜਾਂਦੀ ਹੈਗੀ ਜਿਹਦੇ ਕਰਕੇ ਇਤਿਹਾਸ ਜਾ ਜੁੜਦਾ ਹੈਗਾ ਵੀ ਰਾਵਣ ਦੀ ਲੰਕਾ ਹੈਗੀ ਇਹ ਵੀ ਇਹ ਫੂਕੀ ਹੋਈ ਲੰਕਾ ਹੁਣ ਇੱਥੇ ਵੀ ਦੋ ਚੀਜ਼ਾਂ ਯਾਰ ਅਤੇ ਕਈ ਬੰਦੇ ਤਾਂ ਇਹਨੂੰ ਮਤਲਬ ਸੱਚ ਮੰਨ ਸਕਦੇ ਆ ਕਈ ਸੱਚ ਨਹੀਂ ਮੰਨਦੇ ਹੈ ਨਾ ਜੇ ਤਾਂ ਆਪਾਂ ਹੁਣ ਰਮਾਇਣ ਦੇ ਅਨੁਸਾਰ ਸਭ ਕੁਛ ਦੇਖੀਏ ਤਾਂ ਸਾਰਾ ਕੁਛ ਸੱਚ ਹੈ ਜੇ ਨਹੀਂ ਦੇਖਣਾ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਜਿਵੇਂ ਇਹ ਸਾਰਾ ਕੁਛ ਬਣਿਆ ਹੋਏਗਾ ਇਹ ਮੀਂਹ ਨਾਲ ਜਾਂ ਫਿਰ ਉੱਪਰ ਜਿਵੇਂ ਸਾਰਾ ਦਿਨ ਧੁੱਪ ਹੋਰ ਪੈਂਦਾ ਰਹਿੰਦਾ ਹੈ ਨਾ ਵੀ ਉਹਦੇ ਨਾਲ ਵੀ ਇੱਟਾਂ ਕਾਲੀਆਂ ਹੋ ਗਈਆਂ ਹੋਣਗੀਆਂ ਕਿਉਂਕਿ ਜਿਵੇਂ ਇਹ ਵੀ ਜਿਹੜਾ ਆਰਕੀਓਲੋਜੀਕਲ ਡਿਪਾਰਟਮੈਂਟ ਦੇ ਅੰਡਰ ਹੈ ਵੈਸੇ ਆਪਾਂ ਹੋਰ ਵੀ ਜਿੰਨੀਆਂ ਵਰਲਡ ਹੈਰੀਟੇਜ ਦੀਆਂ ਸਾਈਟਸ ਦੇਖਦੇ ਹਾਂ ਪੁਰਾਣੀਆਂ ਉਹ ਸਾਰੀਆਂ ਐਵੇਂ ਨਹੀਂ ਹੁੰਦੀਆਂ ਇੱਟਾਂ ਉੱਟਾਂ ਉਹਨਾਂ ਦਾ ਸਾਰਾ ਸਟਰਕਚਰ ਇਹੋ ਜਿਹਾ ਹੀ ਹੁੰਦਾ ਹੈ ਨਾ ਪੁਰਾਣੀਆਂ ਚੀਜ਼ਾਂ ਦਾ ਇਸ ਕਰਕੇ ਕਈ ਹੁਣ ਆਪਾਂ ਸੱਚ ਮੰਨ ਵੀ ਨਹੀਂ ਸਕਦੇ ਵੀ ਇਹ ਫੂਕੀ ਹੋਈ ਹੈ ਜਾਂ ਇਹ ਨੈਚੁਰਲ ਹੈ ਵੀ ਪਾਣੀ ਨਾਲ ਹੋਰ ਜਿਹੜਾ ਮਤਲਬ ਵੈਦਰ ਦੇ ਕਰਕੇ ਇਹੋ ਜਿਹੀ ਹੋ ਗਈ ਜਿਹੜਾ ਦੂਸਰਾ ਪੱਖ ਹੈਗਾ ਰਮਾਇਣ ਨਾਲ ਮਤਲਬ ਜੋੜਨ ਦਾ ਜਾਂ ਰਾਵਣ ਦੀ ਲੰਕਾ ਨਾਲ ਜੋੜਨ ਦਾ ਇਸ ਮਹਿਲ ਨੂੰ ਉਹ ਇਹ ਬਣ ਜਾਂਦਾ ਹੈਗਾ ਕਿਉਂਕਿ ਮਤਲਬ ਇੱਥੇ ਅਸ਼ੋਕਾ ਟ੍ਰੀਜ਼ ਲੱਗੇ ਹੋਏ ਸੀ ਕਿਸੇ ਟਾਈਮ ਮਤਲਬ ਅਸ਼ੋਕ ਵਾਟਿਕਾ ਇਹਨੂੰ ਕਿਹਾ ਜਾਂਦਾ ਜਦੋਂ ਆਪਾਂ ਵਲੌਗ ਦੇ ਸ਼ੁਰੂ 'ਚ ਆਏ ਹਾਂ ਨਾ ਜਿੱਥੋਂ ਦੀ ਆਪਾਂ ਜਿਹੜੇ ਬਾਗ ਆਲੇ ਦੁਆਲੇ ਉੱਥੋਂ ਦੀ ਲੰਘ ਕੇ ਆਏ ਹਾਂ ਉਹ ਸਾਰੇ ਅਸ਼ੋਕਾ ਦੇ ਹੈਗੇ ਅਤੇ ਕਿਉਂਕਿ ਜਦੋਂ ਰਾਵਣ ਰਮਾਇਣ ਦੇ ਅਨੁਸਾਰ ਜਦੋਂ ਰਾਵਣ ਜੀ ਨੇ ਸੀਤਾ ਜੀ ਨੂੰ ਲਿਆ ਕੇ ਰੱਖਿਆ ਸੀ ਤਾਂ ਉਹ ਅਸ਼ੋਕ ਵਾਟਿਕਾ ਦੇ ਵਿੱਚ ਲਿਆ ਕੇ ਰੱਖਿਆ ਸੀਗਾ ਮਤਲਬ ਅਸ਼ੋਕਾ ਟ੍ਰੀਜ਼ ਉਹ ਪਸੰਦ ਕਰਦੇ ਸੀਗੇ ਮਤਲਬ ਕਹਿੰਦੇ ਵੀ ਜਿਹੜਾ ਸ਼੍ਰੀਲੰਕਾ ਦੇ ਲੋਕਾਂ ਦੇ ਅਨੁਸਾਰ ਰਾਵਣ ਬਹੁਤ ਵੱਡਾ ਵਿਦਵਾਨ ਸੀ ਤੇ ਰਾਜਾ ਸੀ ਮਤਲਬ ਉਹ ਪੋਜ਼ਿਟਿਵ એનર્ਜੀ ਪਸੰਦ ਕਰਦਾ ਸੀ ਇਸ ਅਸ਼ੋਕਾ ਟ੍ਰੀਜ਼ ਤੋਂ ਪੋਜ਼ਿਟਿਵ એનર્ਜੀ ਮਿਲਦੀ ਆ ਹੁਣ ਪਹੁੰਚ ਗਏ ਆਪਾਂ ਇਹਦੇ ਬਿਲਕੁਲ ਉੱਪਰਲੇ ਪਾਸੇ ਇਸ ਪਹਾੜ ਦੇ ਜਾਂ ਰਾਵਣ ਦੀ ਲੰਕਾ ਦੇ ਜੋ ਵੀ ਕਹੀ ਜਾਓ ਹੁਣ ਤੇ ਇੱਥੋਂ ਸਾਹਮਣੇ ਵਾਲੇ ਪਾਸੇ ਸਾਰਾ ਕੁਝ ਦਿਖਦਾ ਆਲੇ ਦੁਆਲੇ ਜਿਵੇਂ ਤੁਹਾਨੂੰ ਦੱਸਿਆ ਸੈਂਟਰਲ ਸ਼੍ਰੀਲੰਕਾ ਦਾ ਪਾਰਟ ਹੈ ਜਿਹੜਾ ਸੀਗਰੀ ਹੈ ਸ਼੍ਰੀਲੰਕਾ 'ਚ ਨਾ ਆਲੇ ਦੁਆਲੇ ਸਮੁੰਦਰ ਪੈਂਦਾ ਪਰ ਵਿਚਾਲੇ ਸ਼੍ਰੀਲੰਕਾ ਦੇ ਪਹਾੜ ਹੈ ਬਹੁਤ ਵੱਡੇ ਵੱਡੇ ਠੰਡ ਰਹਿੰਦੀ ਹੈਗੀ ਅਤੇ ਸੀਗਰੀਆ 'ਚ ਵੈਸੇ ਨਹੀਂ ਹੈਗੀ ਅਤੇ ਵੈਸੇ ਜਿਹੜੇ ਤੁਸੀਂ ਪੁਰਾਣੇ ਵਲੌਗ ਸਾਡੇ ਦੇਖੇ ਹੋਣੇ ਉੱਥੇ ਸਾਰਿਆਂ 'ਚ ਨਾ ਜਿਵੇਂ ਮੀਂਹ ਪੈਂਦੇ ਸੀ ਜਾਂ ਸਾਡੇ ਵੈਸੇ ਗਰਮ ਕੋਟ ਗੁੜੂ ਵੀ ਪਾਏ ਹੋਏ ਸੀ ਠੰਡ ਸੀ ਅਤੇ ਇੱਧਰ ਦੇਖੋ ਸਾਰੀ ਪਹਾੜਾਂ ਦੀ ਲੜੀ ਜਾਂਦੀ ਹੈ ਇੱਕ ਉਹ ਉੱਥੋਂ ਲੈ ਕੇ ਦੇਖੋ ਉਹ ਜਿਹੜਾ ਉਹ ਪਹਾੜ ਸੀਗਾ ਉਹ ਤੁਹਾਨੂੰ ਦੱਸਿਆ ਦੂਸਰੇ ਚੈਨਲ 'ਤੇ ਦੇਖ ਲਿਓ ਅਤੇ ਇੱਥੋਂ ਸਾਰੀ ਲੜੀ ਜਾਂਦੀ ਹੈ ਇਹ ਸਾਰੇ ਪਾਸੇ ਪਹਾੜੀ ਪਹਾੜ ਹੈ ਵਿਚਾਲੇ ਇਹ ਕੁੱਚੀ ਮਤਲਬ ਲੋਇਨ ਰੌਕ ਹੈ ਜਿਹੜੀ ਇੱਕ ਉੱਪਰ ਸਿੰਗਲ ਪਹਾੜੀ ਬਣੀ ਹੋਈ ਹੈ ਜਿਹਦੇ ਮਹਿਲ ਬਣੇ ਆ ਬਹੁਤ ਹੀ ਖੂਬਸੂਰਤ ਨਜ਼ਾਰਾ ਅਤੇ ਦੇਖਣ ਵਾਲਾ ਇਤਿਹਾਸ ਤੋਂ ਵੀ ਇਲਾਵਾ ਨਾ ਤੁਹਾਨੂੰ ਵੈਸੇ ਵੀ ਇੱਥੇ ਮਤਲਬ ਇੰਜੋਏ ਕਰੋਗੇ ਤੁਸੀਂ ਇੱਥੇ ਆਇਓ ਅਤੇ ਦੇਖਿਓ ਪਹਾੜੀ ਦੇ ਨਾ ਉੱਪਰ ਆਉਣ ਲਈ ਸਾਨੂੰ ਥੱਲੋਂ ਕਿਹਾ ਸੀਗਾ ਵੀ 3 ਘੰਟੇ ਲੱਗਣਗੇ ਤੁਹਾਨੂੰ ਘੱਟੋ ਘੱਟ ਅਤੇ ਮੈਨੂੰ ਲੱਗਦਾ ਅਸੀਂ 50-55 ਮਿੰਟਾਂ 'ਚ ਅਸੀਂ ਬਿਲਕੁਲ ਟੌਪ 'ਤੇ ਉੱਪਰਲੇ ਪਾਸੇ ਆ ਗਏ 55 ਕੁ ਮਿੰਟ ਲੱਗੇ ਆ ਜੇ ਆਪਾਂ ਡਾਊਨ ਕਰਨਾ ਹੋਵੇ 1.5 ਘੰਟੇ 'ਚ ਅਸੀਂ ਮੈਨੂੰ ਲੱਗਦਾ ਥੱਲੇ ਵਗ ਜਾਵਾਂਗੇ ਦੁਬਾਰਾ ਅਤੇ ਮੈਕਸੀਮਮ ਤੁਸੀਂ 2-2.5 ਘੰਟੇ ਰੱਖ ਸਕਦੇ ਹੋ ਅਸੀਂ ਥੋੜ੍ਹਾ ਜਿਹਾ ਫਾਸਟ ਆਏ ਕਿਉਂਕਿ ਬਾਰਿਸ਼ ਹੋਣੀ ਸ਼ੁਰੂ ਹੋ ਗਈ ਸਾਨੂੰ ਅਸੀਂ ਮੀਂਹ ਨਾ ਜੇ ਅਤੇ ਛੇਤੀ ਉੱਪਰ ਪਹੁੰਚ ਜਾਈਏ ਅਤੇ ਨਹੀਂ ਮੈਨੂੰ ਲੱਗਦਾ ਆਰਾਮ ਨਾਲ ਤੁਸੀਂ 2.5 ਘੰਟੇ 'ਚ ਇਹਨੂੰ ਕਵਰ ਕਰ ਲਉਂਗੇ ਇਹ ਗੱਲ ਪਹਿਲਾਂ ਕਿਸੇ ਵਲੌਗਰ ਨੇ ਮੈਨਸ਼ਨ ਨਹੀਂ ਕੀਤੀ ਸੀ ਇਸ ਕਰਕੇ ਮੈਨੂੰ ਐਂ ਸੀ ਵੀ ਮੈਂ ਜ਼ਰੂਰ ਮੈਨਸ਼ਨ ਕਰੂੰਗਾ ਕਿ ਕਿੰਨਾ ਟਾਈਮ ਲੱਗਦਾ ਉੱਪਰ ਥੱਲੇ ਜਾਣ ਹੁਣ ਆਪਾਂ ਚੱਲਦੇ ਹਾਂ ਅਤੇ ਥੋੜ੍ਹਾ ਜਿਹਾ ਹੇਠਲੇ ਪਾਸੇ ਅਤੇ ਮੈਂ ਤੁਹਾਨੂੰ ਉਹ ਸਾਹਮਣੇ ਵਾਲੀ ਜਗ੍ਹਾ ਤੋਂ ਥੱਲੇ ਜਿਹੜੇ ਤੁਹਾਨੂੰ ਅਸ਼ੋਕ ਟ੍ਰੀਜ਼ ਦੀ ਗੱਲ ਕੀਤੀ ਅਸ਼ੋਕਾ ਟ੍ਰੀਜ਼ ਦੀ ਹੈ ਨਾ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਇੱਧਰਲੇ ਪਾਸਿਓਂ ਦੇਖਣਗੇ ਜਿਹੜਾ ਇਹ ਮਹਿਲ ਦੇ ਉੱਪਰ ਆਉਣ ਦਾ ਟਾਈਮ ਹੈ ਨਾ ਸਹੀ ਉਹ ਸ਼ਾਮ ਦਾ ਟਾਈਮ ਹੀ ਹੈ ਮਤਲਬ ਹੁਣ ਜਿਵੇਂ 4:30-5 ਵਜੇ ਹੋਏ ਆ ਅਤੇ ਸ਼ਾਮ ਦੇ ਟਾਈਮ ਤੁਸੀਂ ਵੀ ਆਇਓ ਕਿਉਂਕਿ ਗਰਮੀ ਨਹੀਂ ਹੁੰਦੀ ਯਾਰ ਦਿਨੇ ਥੋੜ੍ਹੀ ਜਿਹੀ ਇੱਥੇ ਗਰਮੀ ਹੁੰਦੀ ਹੈ ਜੇ ਮੀਂਹ ਪਵੇ ਤਾਂ ਫਿਰ ਤਿਲਕਣ ਹੁੰਦੀ ਹੈ ਆਪਾਂ ਨਾ ਜਿਹੜੇ ਪਾਸਿਓਂ ਆਏ ਹਾਂ ਅਤੇ ਉਹ ਇੱਧਰਲੇ ਪਾਸਿਓਂ ਆਏ ਹਾਂ ਉਹ ਸਾਹਮਣੇ ਵਾਲੇ ਪਾਸੇ ਸ਼ਾਇਦ ਤੁਹਾਨੂੰ ਸਿੱਧਾ ਰਸਤਾ ਦਿਖਦਾ ਹੋਵੇ ਉਹ ਉੱਥੋਂ ਪਾਰਕ ਨੇ ਪਾਰਕ ਦੇ ਆਲੇ ਦੁਆਲੇ ਉਹ ਨੇ ਅਸ਼ੋਕਾ ਟ੍ਰੀਜ਼ ਅੱਜ ਵੀ ਲੱਗੇ ਹੋਏ ਨੇ ਉਹ ਅਤੇ ਉਹ ਪਾਰਕਿੰਗ ਆ ਗਈ ਅਤੇ ਉਹ ਉੱਥੋਂ ਟਿਕਟ ਲਈ ਸੀ ਉਹ ਸਾਰਾ ਇਹ ਇਲਾਕਾ ਇੱਧਰ ਦੀ ਆਪਾਂ ਇੱਥੇ ਆਏ ਹਾਂ ਅਤੇ ਇਹਦੇ ਕਰਕੇ ਮੰਨਿਆ ਜਾਂਦਾ ਦੂਜਾ ਕਨੈਕਸ਼ਨ ਜਿਹੜਾ ਤੁਹਾਨੂੰ ਦੱਸਿਆ ਨਾ ਇਸ ਜਗ੍ਹਾ ਕਰਕੇ ਮਤਲਬ ਇਹਦੇ ਕਰਕੇ ਇਸ ਮਹਿਲ ਨੂੰ ਮਤਲਬ ਇਸ ਇਤਿਹਾਸ ਨਾਲ ਵੀ ਜੋੜ ਦਿੱਤਾ ਜਾਂਦਾ ਇਹ ਦੋ ਇਤਿਹਾਸ ਸੀਗੇ ਕੁੱਲ ਮਿਲਾ ਕੇ ਜਿਹਦੇ ਕਰਕੇ ਇਹਨੂੰ ਮੰਨਿਆ ਜਾਂਦਾ ਵੀ ਇਹ ਰਾਵਣ ਦੀ ਲੰਕਾ ਸੀਗੀ ਇਹੀ ਜਗ੍ਹਾ ਇਹੀ ਰਾਵਣ ਦਾ ਮਹਿਲ ਸੀਗਾ ਇੱਥੇ ਰਿਹਾ ਕਰਦਾ ਸੀਗਾ ਉਹ ਜਿਹੜਾ ਤੁਹਾਨੂੰ ਪਿਛਲੇ ਵਲੌਗ 'ਚ ਵੈਸੇ ਦਿਖਾਇਆ ਹੈਗਾ ਜਿੱਥੇ ਸੀਤਾ ਮਾਤਾ ਨੂੰ ਕੈਦ ਰੱਖਿਆ ਸੀਗਾ ਅਸ਼ੋਕ ਵਾਟਿਕਾ ਉਹ ਵੀ ਇੱਥੋਂ ਕੋਈ ਬਹੁਤੀ ਦੂਰ ਨਹੀਂ ਹੈਗਾ ਜੇ ਉਹ ਵੀ ਹਿਸਟਰੀ ਸੱਚ ਹੈਗੀ ਅਤੇ ਉਹ ਇੱਥੋਂ ਮੇਰੇ ਖਿਆਲ 'ਚ ਸਾਰੀ 100 ਕਿਲੋਮੀਟਰ ਹੋਣਾ ਅਤੇ ਜਿੱਥੇ ਮਤਲਬ ਉਹ ਜਗ੍ਹਾ 'ਤੇ ਰੱਖਿਆ ਸੀ ਇੱਥੇ ਮੰਨਦੇ ਆ ਵੀ ਮਹਿਲ ਹੁੰਦਾ ਸੀਗਾ ਅਤੇ ਉੱਥੇ ਉਹਨਾਂ ਨੂੰ ਵੈਸੇ ਰੱਖਿਆ ਸੀਗਾ ਸ਼੍ਰੀਲੰਕਾ 'ਚ ਤਾਂ ਬਹੁਤ ਸਾਰੇ ਲੋਕ ਇਹ ਮੰਨਦੇ ਆ ਕਿ ਰਾਵਣ ਹੈਗੇ ਸੀ
पर अपने इंडिया च घट मनिया जाता उन्होंने इदा लगता कि रामायण सिर्फ एक इतिहासिक कहानी है होर कुछ नहीं है क्योंकि श्रीलंका के लोग तो मतलब यह विश्वास करते भी जो रावण का राज सीगा ना भी एक बेहतरीन राजा चो एक सीगा बेस्ट पार्ट मानते हैं भी रावण नाम का राजा हैगा सी भी बहुत वधिया राजा सी ते बहुत विद्वान सी पिछले ब्लॉग च भी असीं काफ़ी बारी बोली है गल है पर अपने इंडिया च लोग मानते हैं भी कई रामायण च विश्वास हिंदुइज्म दे तां अक्सर ही विश्वास करते रामायण च ते कई जिहड़े अपने होर रिलीजन दे अदर ओह कहिंदे वी रामायण सिर्फ मिथिहास है इह चीज़ वापरी नहीं है ना रावण दी लंका नां दी कोई चीज़ ही नहीं सी पर सब चीज उन्हां गल्लां च पैणा नहीं आपां जस्ट आपां सिर्फ जो चीज़ एग्जिस्ट करदी है ओह दिखाउणी है इहनूं रावण दा महल मन्निया जांदा है इसनूं रावण दी लंका मन्नी जांदी है जिथे असीं अज आए इह हुण आया असीं जिहड़ा उपरों तुहानूं पूल दिखदा सीगा उपरले पासे उहदे किनारे ते इधरले पासे सारा महल रह गया सीगा ते हैलो ते उपर जेडे ए बंदे वेयर यू फ्रॉम हां कजाकिस्तान ओके वाओ वी बीन देयर 4 इयर्स अगो या जा कजाकिस्तान गए सी इन्हां नाल आपां गल्लां बातां बाद चो करदे आं पहले मैं तुहानूं इह दसदा इह जिहड़े लोक हुंदे ना जिन्ने फॉरनर आउंदे इह स्वाद लैण आउंदे आ मतलब इन्हां नूं इतिहास नाल कुछ नहीं हुंदा देखो किन्ने जाई आ रहे हो उत्थे फोटोआं खिंचदे आ सनसैट देखणा इन्हां दा पॉइंट ऑफ व्यू कुछ होर हुंदा अपना पॉइंट ऑफ व्यू कुछ होर हुंदा देखण दा आपां हिस्ट्री कनी देखदे आ सारा कुछ इह चीज़ां देखदे आ इह नेचर देखदे आ इंजॉय करदे आ हाँ जी सूरज छिपण वाली है सूरज छिपे तो ही जावांगे अज असीं भी अंग्रेजां नूं थोड़ा थोड़ा मैनू असीं सारा कुछ ही देख लीए सारा कुछ देख के क्योंकि एडे महल ते यार चढ़ के भी आना औखा कई बार ना असी किसी किसी जगह दो बारी देख लैने होंगे मतलब जिमें असी इतें भी दो दिन रहना है शहर च सिगरिया च ते बट इन्ना उपर चढ़ के आना बहुत औखा है यार दुआरे दुआरे कोई लास्ट पॉइंट आ गया बिल्कुल इस जगह का तो रावण की लंका का लास्ट पॉइंट है इतने आ गए मुक जाते पहाड़ मतलब महल मुक जाता है सामने वाले पासे व्यू दिखता है कला इतने बह के देखते हैं सारे जने देखो इतने बह के करते इंजॉय क्या बात है यार उपर ना चढ़ के नज़ारा देखने वाला है एक बार ये महल दे ते कमाल दा दृश्य उपरों अजे असी ओ पासे आए हैं पहले उत्थे सीगे तुहानूं एक गल होर दसा इतने मौसम का कोई भरोसा नहीं है हुण चंगी भली धुप निकली हुई है तो जदों असी उपर चढ़ रहे उदो तुसीं भी देखे होना बारिश आ गई सी मीह आ गया सीगा तां ही करके साडा दुबारे चढ़न मन नहीं है तो की पता कदों मीह आ जाए जां कदों धुप होवे तो जो सवेरे आओगे तुम इतने इस जगह के उपरले पासे सवेरे यार गर्मी बहुत होंगी क्योंकि सूरज पहाड़ा करके ना बहुत तिखा तो सीधा निकलता है तो शाम के टाइम मैं तुम्हें रिकमेंड करूँगा कि तुम मतलब शाम के टाइम आयो ना इतों अपना सनसैट देख के आराम जा सकते हो इतों पहाड़ी का इतों हेठ जमा सीधी थले है जोड़ा थानू सीधा पासा दिखता स ना महल का वो उतों दिखता से पहला पनोए पहाड़ दिखता हूँ मैं उपरले पासे हूँ इतों गे मेन गेट दिखता है सारा क्या बात है यार इन्ना लंबा चौड़ा इलाका ते किसे टाइम जिहदी भी राजधानी रही है ना किंग दी ते किन्नी वड्डी होगी तुसीं देखो किंगडम इहनूं देखण लई मैनूं लगदा चढ़न लई तां जिवें तुहानूं दस्सिया घट ही टाइम चाहीदा हैगा पर इहनूं देखण लई उपरले पासे आ के तुहानूं काफ़ी टाइम चाहीदा हैगा ते हाँ ते उपरों एक व्यू भी इन्ना सोहणा दिखदा आला दुआला इन्ना सोहणा दिखदा हैगा ते मतलब बंदे दा दिल ही नहीं करदा हेठां जाण नूं पर हेठां जाण दी मजबूरी आ क्योंकि 5:30 बजे इहनूं बंद कर दिंदे तुहानूं 5:30 बजे तक थले आउणा पैंदा है पर दूसरा एदा पाखे भी है मीह नाल भी हो ही सकदी है जिवें आ काई जमी है आ हरी हरी काई जमी हुई है जिवें इहदे बारे जी कुछ कह नहीं सकते धार्मिक गल्लां ते कमेंट करना दुनिया का सब तो औखा काम हुंदा है इस करके जिमें भी जो भी गल होंगी उन्होंने स्वीकार करे करो बस भी सच है कि झूठ है असी कंकलूजन कुछ नहीं देना थोनू असी सिर्फ दिखाना है भी आह चीज़ है मार दी तुसी फिल्म देखी होनी ना एक भूल बलैया तो वो महल जे गुआच जाते भूल बलैया होंगे वो भी इतने भी भूल बलैया है तो उपरों यह कुछ ऐ दिखता सी जो उपरों तुम्हें पहला दिखाया भी एक पूल है कुंड है थले आके पता ही नहीं लगता केड़ी पौड़ी किधर नूं जांदी आ देखो इतों पौड़ी उतर रही है आ उतर रही है इतों थले इधर पौड़ी उतर रही है तो उधरों थले उधर उतर रही है तो बंदा सोच ही नहीं सकता भी एड्डी निक्की पहाड़ी तो एड्डा वड्डा
कुछ एडा वड्डा कुछ बनया हो। देखो सनसैट हो जा रहा है, बहुत घेंट नज़ारा है अज का सची। रावण की लंका जिहड़ी तुहानू दिखाउणी सी, किन्ने दिनां तों तुसीं एक्साइटड सीगे लंका देखण नूं, ते आह देखो इधर पौड़ियां बणियां हेठां जांदियां उधर जांदियां। ते सो कोशिश की है थोनों दिखाने की, किमें लगे अज का ब्लॉग कमेंट करके जरूर दस्यो, असीं उड़ीकांगे तुहाडा कमेंट, क्योंकि वधिया वधिया चीज़ां साडा हमेशा मकसद रहिंदा तुहानू दिखाउण दा, तुहानू सही जानकारी सही इनफॉर्मेशन देण दा। मतंगा हिल पैंदी सी, पता नहीं उथे साडा उहदा वी व्लॉग बनाया होया मतंगा हिल हंपी, ते उथे खुशी डिगदी डिगदी बची सी उपरली पहाड़ी तों इन्नी उच्ची, जिवें इह महल बणिया होया ना, हां इन्ना उच्चे ही ओह बणिया होया सी। असल च ओह बणिया होया ना जिहड़े माउंटेन्स हुंदे ने अपने आप पहाड़ कुदरती पहाड़ी बनी हुई है, वह पहाड़ी ते असीं चढ़न गए सीगे, पुठे पंगे लैण नूं असीं बीहां अरके रहिंदे आ, तुसीं पिछे भी व्लॉग च देखिया होना, मतलब पुठे पंगे लैंदी रहिंदे आ हमेशा। साल 2023 च चढ़ गया, जिवें तुहानूं कहा सीगा बहुत सारे हथों देश कमाउणे दुनिया कमाउणी है, ते एवें कमाउंदे रहांगे, नवे नवे एक्सपैरीमेंट ते एक्सपीरियंस करते रहांगे, श्रीलंकाट कह लो जो मर्जी समझ लो सर, अज तुहानू महल दिखायानसैट दिखाया इथों का। सो आप मिलते हैं अगले ब्लॉग च, हुण जिहड़ा नैक्सट ब्लॉग होगा वह च आप जाना इतों बाटी कलोआ, वह जगह हैगी जिथे मनिया जाता है गुरु साहब अपनी दूसरी उदासी के दौरान आए थे। श्रीलंका च कई लोग मानते हैं गुरु साहब भी श्रीलंका आए है, कई लोग नहीं मानते, वह किमें है सारा कुछ की है, तो राजे शिवनाभ नूं मनिया जाता इतने आके मिले है, तो उन्होंने इतने गोष्ठी की है राजे शिवनाभ नाल, वो कित्थे है किहड़ी जगह श्रीलंका च, तो सारा कुछ आपां तुहानूं दिखावांगे आने वाले ब्लॉग च। अज का ब्लॉग आपां इत्थे करदे आं समाप्त, तो मिलते हैं नवे ब्लॉग च नवी वीडियो दे नाल, हमेशा की तरह सोहने सोहने ब्लॉग्स लैके तुहाडे तक पहुँचते रहांगे। तो साडे भी सोहना जिहा कमेंट कर दिओ उहदे नाल अज दे ब्लॉग च, जिवें कहिंदे आ ना वी जिहड़ा इत्थों दा लंका दा राजा सीगा रावण, उहनूं अशोका ट्रीज नाल पॉजिटिव वाइब्स मिलदियां सीगियां, सानूं तुहाडे कमेंट्स नाल पॉजिटिव वाइब्स मिलदियां, सानूं मतलब एप्रीशिएशन मिलदी उहदे नाल, सानूं ऐं लगदा वी होर भी सोहणियां सोहणियां वीडियो बनाईए, वी एडे एडे पहाड़ साडे लई कुछ भी नहीं लगदे फिर, है ना। सो असीं उडीक करांगे तुहाडे सोहणे जिहे कमेंट्स दी, ते तुसीं उडीक करिओ अगले ब्लॉग दी। नैक्सट ब्लॉग च मिलांगे बाटी कलोआ तों, जिथे गुरु साहब आए सीगे अपनी दूजी उदासी दे दौरान, ते मिलते हैं नवे ब्लॉग च नवी वीडियो के नाल। गुड बाय, सत श्री अकाल, रब राखा, श्रीलंका च स्तुति।